ਮੈਂ ਤੈਨੂੰ ਦੱਸਾਂ, ਫੀਮ ਬਾਬਿਆਂ ਤੋਂ ਨਹੀਂ, ਫੀਮ ਤਾਂ ਢਾਬਿਆਂ ਤੋਂ ਮਿਲਦੀ ਹੈ। ਇਸੇ ਕਰਕੇ ਸਾਡੇ ਦੇਸ਼ ਦੇ ਨੌਜਵਾਨ ਨਸ਼ਿਆਂ ਵੱਲ ਵਧੀ ਜਾਂਦੇ ਆ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਦੇਖੀ ਇਹਨਾਂ ਨੇ ਦੁੱਧ ਦਹੀਂ ਲੱਸੀ ਮੱਖਣ ਨੂੰ ਭੁੱਲ ਜਾਣਾ ਅਤੇ ਨਸ਼ਿਆਂ 'ਤੇ ਡੁੱਲ ਜਾਣਾ। ਫਿਰ ਇੱਕ ਛੋਟੇ ਜਿਹੇ ਬੱਚੇ ਨੇ ਆਪਣੇ ਪਿਓ ਨੂੰ ਪਤਾ ਕੀ ਕਿਹਾ ਕਰਨਾ? ਅੱਧਾ ਕਿਲੋ ਘਿਓ ਖਾਣ ਨਾਲ ਬੱਚਾ ਮਰ ਗਿਆ। ਪਾਪਾ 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 ਪਾਪਾ, ਮੈਨੂੰ ਸਿਗਰਟਾਂ ਦੀ ਡੱਬੀ ਲੈ ਕੇ ਦਿਓ, ਮੈਂ ਸਿਗਰਟ ਪੀਣੀ ਆ। ਬੇਟਾ, ਜਿਹੜੀ ਤੈਨੂੰ ਕੱਲ ਸਿਗਰਟ ਦੀ ਡੱਬੀ ਲੈ ਕੇ ਦਿੱਤੀ, ਉਹ ਕਿੱਥੇ ਗਈ ਆ? ਉਹ ਤੇ ਪਾਪਾ ਮੈਂ ਨਾ ਨਾਸ਼ਤੇ 'ਚ ਪੀ ਲਈ, ਹੁਣ ਮੈਂ ਲੰਚ 'ਚ ਸਿਗਰਟਾਂ ਦੀ ਡੱਬੀ ਹੋਰ ਪੀਣੀ ਆ, ਮੈਂ ਸ਼ਰਾਬ ਪੀਣੀ ਆ। ਬੇਟਾ, ਕੱਲ ਤੈਨੂੰ ਸ਼ਰਾਬ ਦੀ ਬੋਤਲ ਲੈ ਕੇ ਦਿੱਤੀ, ਉਹ ਕਿੱਥੇ ਗਈ ਆ? ਪਾਪਾ ਤਾਂ ਮੁੰਨੀ ਨਿੱਪਲ ਲਾ ਕੇ ਚਾੜੀ ਪੀ ਗਏ, ਮੈਨੂੰ ਦੋ ਬੂੰਦਾਂ ਵੀ ਨਹੀਂ ਦਿੱਤੀਆਂ, ਮੈਂ ਪਾਪਾ ਪੋਸਟ ਖਾਣੀ ਆ। ਬੇਟਾ, ਕੱਲ ਤੂੰ ਆਪਣੀ ਮੰਮੀ ਤੋਂ ਪੋਸਟ ਲਈ, ਉਹ ਕਿੱਥੇ ਗਈ ਆ? ਨਹੀਂ ਪਾਪਾ, ਪਾਪਾ ਨਹੀਂ, ਮੰਮੀ ਨਾ ਘਰ ਮਿਲਾਵਟ ਕਰਦੀ, ਇਸ ਕਰਕੇ ਨਸ਼ਾ ਨਹੀਂ ਹੁੰਦਾ। ਪਾਪਾ ਪਾਪਾ, ਮੈਂ ਗੁਟਕਾ ਖਾਣਾ, ਜਿੱਥੋਂ ਮਰਜ਼ੀ ਲਾ ਕੇ ਦਿਓ। ਬਈ ਪੋਟੂ ਸ਼ਾਹ, ਫਿਰ ਅਖਬਾਰਾਂ ਦੇ ਵਿੱਚ ਸੁਰਖੀਆਂ ਵੀ ਨਸ਼ੇ ਦੀਆਂ ਆ ਕਰਨਗੀਆਂ। ਉਹ ਟੋਚਨਾ, ਮੈਂ ਤੈਨੂੰ ਕੀ ਦੱਸਾਂ, ਨਿਊਜ਼ ਚੈਨਲ ਨੇ ਫਿਰ ਖਬਰਾਂ ਵੀ ਨਸ਼ਿਆਂ ਦੀਆਂ ਦਿਖਾਇਆ ਕਰਨੀਆਂ। ਨਮਸਕਾਰ, ਪਹਿਲਾਂ ਬੁਲੇਟਿਨ ਦੀਆਂ ਚੋਣਵੀਆਂ ਖਬਰਾਂ। ਬੀਤੇ ਦਿਨੀ ਪਟਿਆਲਾ ਦੇ ਵਿੱਚ ਇੱਕ ਆਦਮੀ ਮੱਝ ਦਾ ਦੁੱਧ ਚੋਂਦੇ ਫੜਿਆ ਗਿਆ। ਬੀਤੇ ਦਿਨੀ ਮੁਕਤਸਰ ਦੇ ਵਿੱਚ ਦੁੱਧ ਦੀ ਚਾਲੂ ਭੱਠੀ ਫੜੀ ਗਈ। ਬੀਤੇ ਦਿਨੀ ਜਲੰਧਰ ਵਿਖੇ ਇੱਕ ਹਲਵਾਈ ਦੀ ਦੁਕਾਨ ਤੋਂ 3 ਨੌਜਵਾਨ ਦਹੀਂ ਲੈ ਕੇ ਫਰਾਰ ਹੋ ਗਏ ਤੇ ਹਲਵਾਈ ਮੌਕੇ 'ਤੇ ਫੜਿਆ ਗਿਆ। ਲੈ ਵੀ ਟੋਚਣਾ, ਜਦੋਂ ਕਿਸੇ ਦੇ ਵਿਆਹ ਦੀ ਗੱਲ ਕਰਨੀ ਨਾ, ਜੀ ਕੀ ਦੱਸਾਂ, ਮੈਂ ਤਾਂ ਆਪਣੀ ਕੁੜੀ ਦਾ ਰਿਸ਼ਤਾ ਕਰਕੇ ਫਸ ਗਈ ਹਾਂ ਫਸ। ਕਿਉਂ ਭੈਣ ਜੀ? ਮੈਨੂੰ ਤਾਂ ਹੁਣ ਪਤਾ ਲੱਗਾ, ਮੁੰਡਾ ਤਾਂ ਸਵੇਰੇ ਉੱਠਦਾ ਐਡਾ ਗਲਾਸ ਦੁੱਧ ਦਾ ਮੰਗਦਾ, ਤੇ ਸਾਰਾ ਦਿਨ ਭੈਣ ਜੀ ਦੁੱਧ ਦਹੀਂ ਦਾ ਤਾਂ ਖੇੜਾ ਹੀ ਨਹੀਂ ਛੱਡਦਾ। ਮੈਂ ਤਾਂ ਜਮੋ ਹੀ ਫਸ ਗਈ ਭੈਣ ਜੀ। ਨਹੀਂ ਤੂੰ ਹੌਸਲਾ ਰੱਖ, ਤੂੰ ਤੇ ਐਵੇਂ ਹਿੰਮਤ ਹਾਰੀ ਜਾਂਦੀ ਹੈ। ਤੇਰੀ ਕੁੜੀ ਨੂੰ ਇੱਕ ਛੱਡ, ਮੈਂ 10 ਰਿਸ਼ਤੇ ਕਰਵਾਵਾਂ, ਵਧੀਆ ਤੋਂ ਵਧੀਆ। ਮੇਰੇ ਲਾਗਲੇ ਪਿੰਡ ਨੰਬੜਾਂ ਦਾ ਮੁੰਡਾ ਐਡਾ ਸਾਊ, ਐਡਾ ਸ਼ਕੀਨ, ਮੈਂ ਤੈਨੂੰ ਕੀ ਦੱਸਾਂ,
ਸੁੱਤੇ ਉੱਠਦਿਆਂ ਹੀ ਪਹਿਲਾਂ ਦਾਰੂ ਦੀ ਬੋਤਲ ਖੋਲਦਾ, ਫਿਰ ਜਾ ਕੇ ਦੁਕਾਨ ਖੋਲਦਾ। ਸੱਚੀ ਭੈਣ ਜੀ? ਹੋਰ ਤਾਂ ਹੋਰ, ਮਾਂ ਉਹਦੀ ਲੰਚ ਦੇ ਵਿੱਚ ਫੀਮ, ਡੋਡੇ, ਟੋਸਟ ਇਦਾਂ ਦੀਆਂ ਕਈ ਚੀਜ਼ਾਂ ਹੀ ਪਾ ਕੇ ਭੇਜਦੀ ਹੈ ਟਿਫਨ ਦੇ ਵਿੱਚ। ਭੈਣ ਜੀ, ਫੇਰ ਤਾਂ ਲੱਗਦਾ ਮੁੰਡਾ ਬਾਹਲਾ ਹੀ ਲਾਡਾ ਨਾਲ ਪਾ ਲਿਆ ਆ। ਇੱਕ ਲਾਡਾ ਨਾਲ ਕਿਤੇ ਪਾ ਲਿਆ। ਹੋਰ ਸੁਣ, ਸ਼ਾਮ ਨੂੰ ਦੁਕਾਨ ਬੰਦ ਕਰਕੇ ਜਦੋਂ ਘਰੇ ਆਉਂਦਾ ਨਾ, ਤੇ ਐਡਾ ਕੈਪਸੂਲਾਂ ਦਾ ਮਾਰਦਾ ਪੱਕਾ। ਲੈ ਭੈਣ ਜੀ, ਫੇਰ ਤਾਂ ਰਿਸ਼ਤਾ ਪੱਕਾ ਹੀ ਪੱਕਾ ਪੱਕਾ। ਭੋਟੂ ਸ਼ਾਹ, ਫਿਰ ਇਹਨਾਂ ਗੱਲਾਂ ਦੇ ਨਾਲ ਨਾਲ ਸਿੰਗਰਾਂ ਦੇ ਗੀਤ ਵੀ ਬਦਲ ਜਾਣਗੇ। ਲੈ ਪੰਜਾਬੀ ਸਿੰਗਰ ਫਿਰ ਨਸ਼ਿਆਂ ਦੇ ਗੀਤ ਏਦਾਂ ਗਾਇਆ ਕਰਨਗੇ। ਮੁੱਦਤ ਬਾਅਦ ਜ਼ਮਾਨੇ ਨੇ ਸਮਝ ਆਏ ਹਾਏ, ਜਰਦਾ ਲਾਈਂਦਾ ਜਰਦੇ ਨੂੰ ਖਾਈਂਦਾ ਨਹੀਂ ਕਦੇ ਖਾਈਂਦਾ ਨਹੀਂ, ਜਰਦਾ ਜ਼ਿੰਦਗੀ ਬਖਸ਼ਦਾ ਅਮਲੀਆਂ ਨੂੰ, ਆਪੇ ਮਲੀਂਦਾ ਕਿਸੇ ਤੋਂ ਮਲਾਈਂਦਾ ਨਹੀਂ, ਥੋਕੇ ਸੁੱਟੀਦਾ ਅੰਦਰ ਨੰਗਾਈਂਦਾ ਨਹੀਂ। ਪਰ ਭੋਟੂ ਸ਼ਾਹ, ਉਹ ਨਸ਼ਿਆਂ ਵਿੱਚ ਡੁੱਬਦੇ ਨੌਜਵਾਨਾਂ ਨੂੰ ਤੂੰ ਹੁਣ ਕੀ ਕਹਿਣਾ ਚਾਹੁੰਦਾ? ਲੈ ਵੀ ਟੋਚਣਾ, ਮੈਂ ਤਾਂ ਇਹਨਾਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਵੱਲ ਯਾਰੋ ਨਹੀਂ ਜਾਈਦਾ, ਨਸ਼ਿਆਂ ਦੇ ਵੱਲ ਯਾਰੋ ਨਹੀਂ ਜਾਈਦਾ। ਕਹਿੰਦੇ ਆ ਸਿਆਣੇ, ਨਸ਼ਾ ਮਾੜਾ ਭੰਗਦਾ, ਪੀ ਲੈਂਦਾ ਜਿਹੜਾ ਉਹ ਤਾਂ ਰਹੇ ਖੰਘਦਾ, ਭਰ ਕੇ ਵੀ ਟੀਕਾ ਕਦੇ ਨਹੀਂ ਲਾਈਦਾ, ਨਸ਼ਿਆਂ ਦੇ ਵੱਲ ਯਾਰੋ ਨਹੀਂ ਜਾਈਦਾ, ਨਸ਼ਿਆਂ ਦੇ ਵੱਲ ਯਾਰੋ ਨਹੀਂ ਜਾਈਦਾ। ਵੈਸੇ ਭੋਟੂ ਸ਼ਾਹ, ਇਹ ਤਾਂ ਗੱਲ ਸੀ ਨਸ਼ਿਆਂ ਦੀ, ਵੈਸੇ ਕੁਝ ਲੋਕ ਰਾਸ਼ੀ ਫਲ ਤੇ ਵੀ ਬਹੁਤ ਯਕੀਨ ਕਰਦੇ ਆ। ਲੈ ਟੋਚਣਾ, ਰਾਸ਼ੀ ਫਲ ਦੀ ਗੱਲ ਸੁਣ ਲੈ। ਇੱਕ ਵਾਰੀ ਇੱਕ ਬੰਦਾ ਮੈਨੂੰ ਰਾਸ਼ੀ ਪੜ੍ਹ ਕੇ ਕਹਿੰਦਾ, ਕਹਿੰਦਾ ਜਾ ਭੋਟੂ ਸ਼ਾਹ, ਅੱਜ ਤੈਨੂੰ ਹਰ ਕੰਮ 'ਚ ਕਾਮਯਾਬੀ ਮਿਲੂਗੀ। ਮੈਂ ਉਹਦਾ ਕਹਿਣਾ ਮੰਨ ਕੇ ਬੈਂਕ ਲੁੱਟਣ ਚਲਾ ਗਿਆ। ਨਾ ਭੋਟੂ ਸ਼ਾਹ, ਤੈਨੂੰ ਫਿਰ ਉੱਥੇ ਕਾਮਯਾਬੀ ਮਿਲ ਗਈ? ਲੈ ਕਾਮਯਾਬੀ ਤਾਂ ਮਿਲੀ ਨਹੀਂ, ਅੱਗੇ ਪੁਲਿਸ ਮਿਲੇ ਪਈ। ਲੈ ਵੀ ਟੋਚਣਾ, ਦੋ ਕੁ ਦਿਨਾਂ ਬਾਅਦ ਉਹੀ ਬੰਦਾ ਫਿਰ ਮੇਰੀ ਰਾਸ਼ੀ ਪੜ੍ਹ ਕੇ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਜਾ ਭੋਟੂ, ਅੱਜ ਤੇਰਾ ਪ੍ਰੇਮੀ ਜਾਨਾ ਮਿਲਾਪ ਹੋਊਗਾ। ਮੈਂ ਕਿਹਾ ਤੂੰ ਬੜਾ ਸਿਆਣਾ, ਅੱਜ ਤੇਰਾ ਪ੍ਰੇਮੀ ਜਾਨਾ ਮਿਲਾਪ ਹੋਊਗਾ, ਉੱਤੋਂ ਮੇਰੀ ਵਹੁਟੀ ਆ ਜਾਊਗੀ, ਨਾਲ ਹੀ ਮੇਰਾ ਤਲਾਕ ਹੋਊਗਾ। ਉਹ ਭੋਟੂ ਸ਼ਾਹ, ਉਹ ਤੇਰੀ ਵਹੁਟੀ ਤੋਂ ਜ਼ਿਆਦਾ ਆ, ਤੇਰੀ ਜਿਹੜੀ ਵਾਈਫ ਹੈ ਜਾਣੀ ਕਿ ਸਾਡੀ ਭਰਜਾਈ, ਉਹ ਤੇਰੀ ਕਿੰਨੀ ਕੁ ਇੱਜ਼ਤ ਕਰਦੀ ਆ। ਓਏ ਟੋਚਣਾ, ਉਹ ਮੇਰੀ ਇੱਜ਼ਤ ਨਹੀਂ ਕਰਦੀ ਆ, ਉਹ ਫੈਸ਼ਨ ਕਰਦੀ ਆ, ਫੈਸ਼ਨ ਐਡਾ ਵੱਡਾ ਜੂੜਾ ਕਰਦੀ ਆ। ਆ ਸਾਡੀ ਕਿਤੇ ਘਰੇ ਥੋੜ੍ਹੇ ਦਿਨ ਪਹਿਲਾਂ ਲੜਾਈ ਹੋ ਗਈ, ਮੈਂ ਉਹਦੇ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ੍ਹ ਗਿਆ, ਵਿੱਚੋਂ ਗੜ ਵੀ ਨਿਕਲੀ। ਬੇ ਕਾਕਾ, ਇਹਦੇ ਇੱਕ ਚਪੇੜ ਹੋਰ ਮਾਰ। ਨਾ ਬੀਬੀ, ਉਹ ਕਿਉਂ? ਬੇ ਤਿੰਨ ਦਿਨ ਹੋ ਗਏ, ਪਤੀਲੀ ਵੀ ਨਹੀਂ ਲੱਭਦੀ ਪਈ। ਬਈ ਭੋਟੂ ਸ਼ਾਹ, ਉਹ ਮੰਨ ਗਿਆ ਤੇਰੀ ਬੇਬੇ ਨੂੰ, ਉਹ ਤੇਰੀ ਬੇਬੇ ਦਾ ਤੇਰੇ ਤੋਂ ਵੀ ਅੱਗੇ ਲੰਘੀ ਆ, ਉਹ ਗੱਲ ਥੱਲੇ ਡਿੱਗਣ ਨਹੀਂ ਦਿੰਦੀ। ਲੈ ਤੂੰ ਸਾਡੀ ਬੇਬੇ ਦੀ ਤਾਰੀਫ ਕਰੀ ਆ ਨਾ, ਤੈਨੂੰ ਸਾਡਾ ਬਾਬਾ ਬਿੱਲੀ ਮਾਰ ਕੇ ਤੇ ਘੱਟ ਲੱਗਦਾ ਆ? ਬਈ ਭੋਟੂ ਸ਼ਾਹ, ਤੁਹਾਡਾ ਸਾਰਾ ਟੱਬਰ ਹੀ ਏਦਾਂ ਦਾ ਆ, ਉਹ ਤੇਰਾ ਪਿਓ ਬਿੱਲੀਆਂ ਮਾਰੀ ਜਾਂਦਾ ਤੇ ਤੂੰ ਸਾਈਕਲ ਤੇ ਗੇੜੀਆਂ ਮਾਰਦਾ ਰਹਿੰਦਾ, ਉਹ ਸਾਰੀ ਦੁਨੀਆਂ ਬਦਲ ਗਈ ਪਰ ਤੂੰ ਨਹੀਂ ਬਦਲਿਆ। ਲੈ ਟੋਚਣਾ, ਮੈਨੂੰ ਕੀ ਹੋਇਆ? ਉਹ ਸਾਰੀ ਦੁਨੀਆਂ ਨੇ ਗੱਡੀਆਂ ਰੱਖ ਲਈਆਂ, ਉਹ ਤੂੰ ਵੀ ਕੋਈ ਗੱਡੀ ਲੈ ਲਾ। ਲੈ ਟੋਚਣਾ, ਮੈਨੂੰ ਗੱਡੀ ਤੋਂ ਯਾਦ ਆਇਆ, ਆਪਣੇ ਜਿਹੜੇ ਮਨੀਲਾ ਵਾਲੇ ਬਾਂਸਲ ਸਾਹਿਬ ਨਾ, ਆਪਣੇ ਤਿੰਨੇ ਭਾਣਜਿਆਂ ਨੂੰ ਨਾਲ ਲੈ ਕੇ ਸੋਨੂੰ, ਹੈਪੀ ਤੇ ਜੋਨੀ ਨੂੰ ਮਾਰਕੀਟ ਦੇ ਵਿੱਚ ਪੁਰਾਣੀ ਗੱਡੀ ਖਰੀਦੇ ਪਏ। ਮੈਂ ਕਿਹਾ ਬਾਂਸਲ ਸਾਹਿਬ, ਤੁਸੀਂ ਐਡੇ ਵੱਡੇ ਬੰਦੇ ਆ ਤੇ ਪੁਰਾਣੀ ਗੱਡੀ ਕਿਉਂ ਖਰੀਦਦੇ ਪਏ ਆ? ਬਈ ਭੋਟੂ ਸ਼ਾਹ, ਫਿਰ ਬਾਂਸਲ ਸਾਹਿਬ ਕੀ ਕਹਿੰਦੇ? ਟੋਚਣਾ, ਬਾਂਸਲ ਸਾਹਿਬ ਕਹਿੰਦੇ, ਓਏ ਭੋਟੂ ਸ਼ਾਹ, ਮੈਂ ਨਾ ਟੀਵੀ ਤੇ ਇੱਕ ਐਡ ਦੇਖੀ ਸੀ ਕਿ ਲਿਆਓ ਪੁਰਾਣੀ ਗੱਡੀ ਤੇ ਲੈ ਜਾਓ ਨਵੀਂ ਗੱਡੀ। ਮੈਂ ਕਿਹਾ ਨਵੀਂ ਗੱਡੀ ਨੂੰ ਖਰੀਦਣ ਲਈ ਪਹਿਲਾਂ ਪੁਰਾਣੀ ਦਾ ਖਰੀਦ ਲਈਏ। ਉਹ ਗੱਡੀਆਂ ਤੋਂ ਯਾਦ ਆਇਆ, ਤੁਹਾਡੇ ਗੱਡੀ ਗੁੰਗੀ ਵਾਲਾ ਪਾਪਾ ਹੁੰਦਾ ਸੀ, ਉਹ ਅੱਜ ਕੱਲ ਕੀ ਕਰ ਰਿਹਾ? ਓਏ ਟੋਚਣਾ, ਪਾਪਾ ਅੱਜ ਕੱਲ ਸ਼ਹਿਰ ਕੱਪੜੇ ਦੀ ਦੁਕਾਨ ਕਰਦਾ, ਤੇ ਤੈਨੂੰ ਪਤਾ ਗੱਡੀ ਗੁੰਗੀ ਵਾਲੇ ਪਾਪੇ ਨੂੰ ਐਕਟਿੰਗ ਕਰਨ ਦਾ ਬੜਾ ਸ਼ੌਂਕ ਆ। ਥੋੜੇ ਦਿਨ ਪਹਿਲਾਂ ਸਾਡੇ ਕਿਤੇ ਸ਼ਹਿਰ ਸੀਗਾ ਫਿਲਮ ਦਾ ਆਡੀਸ਼ਨ, ਤੇ ਪਾਪਾ ਪਹੁੰਚ ਗਿਆ ਉੱਥੇ ਆਡੀਸ਼ਨ ਦੇਣ। ਹੀਰੋਇਨ ਦੇ ਡਰੈਸਾਂ ਹਲੇ ਨਹੀਂ ਪਹੁੰਚਿਆ, ਚਲੋ ਆਪਾਂ ਅਗਲਾ ਸ਼ਾਟ ਲੈਂਦੇ। ਸਾਰਾ ਕੁਝ ਸਮਝ ਚੁੱਕੇ ਨਾ? ਮਤਲਬ ਏਦਾਂ ਦਾ ਸੀਨ ਹੋਣਾ ਚਾਹੀਦਾ, ਪੂਰੇ ਭਾਂਬੜ ਚਾਹੀਦੇ, ਪੂਰੇ ਭਾਂਬੜ। ਤੁਸੀਂ ਕੌਣ ਆ? ਮੈਂ ਬਾਪਾ ਗੱਡੀ ਗੁੰਗੀ ਵਾਲਾ, ਮੈਂ ਤੁਹਾਡੀ ਫਿਲਮ 'ਚ ਕੰਮ